ਅੱਬਾ ਜੀ ਤੁਸੀਂ ਅੰਮੀ ਨਾਲ ਲਵ ਮੈਰਿਜ ਕੀਤੀ ਸੀ। ਹਾਂ, ਸਾਡੀ ਲਵ ਮੈਰਿਜ ਹੋਈ ਸੀ। ਅੰਮੀ ਨੇ ਤੁਹਾਨੂੰ ਸ਼ਾਦੀ ਦਾ ਕਿਹਾ ਸੀ ਜਾਂ ਫਿਰ ਤੁਸੀਂ ਅੰਮੀ ਨੂੰ ਕਿਹਾ ਸੀ? ਤੇਰੀ ਮਾਂ ਨੇ ਮੈਨੂੰ ਕਿਹਾ ਸੀ। ਸ਼ਾਦੀ ਵਾਲੇ ਦਿਨ ਤੁਸੀਂ ਕਿਹੜੇ ਕੱਪੜੇ ਪਾਏ ਸੀ? ਤੇਰੀ ਮਾਂ ਦੀ ਫਰਮਾਇਸ਼ ਤੇ ਮੈਂ ਪੈਂਟ ਕੋਟ ਪਾਇਆ ਸੀ। ਤੁਸੀਂ ਹਨੀਮੂਨ ਤੇ ਕਿੱਥੇ ਗਏ ਸੀ? ਤੇਰੀ ਮਾਂ ਨੇ ਕਿਹਾ ਸੀ ਮਰੀ ਜਾਣਾ ਹੈ, ਫਿਰ ਮਰੀ ਚਲੇ ਗਏ, ਲੇਕਿਨ ਮੇਰਾ ਕਿਤੇ ਹੋਰ ਜਾਣ ਦਾ ਪ੍ਰੋਗਰਾਮ ਸੀ। ਮੈਂ ਅੱਜ ਤੱਕ ਤੇਰੀ ਮਾਂ ਦੀ ਕੋਈ ਗੱਲ ਨਹੀਂ ਮੋੜੀ। ਅੱਬਾ ਜੀ ਮੈਂ ਤੁਹਾਡੀ ਸ਼ਾਦੀशुदा ਜ਼ਿੰਦਗੀ ਤੋਂ ਹਿਸਾਬ ਲਾਇਆ ਹੈ ਕਿ ਤੁਸੀਂ ਫੁੱਲੜਾ ਨਮਰੀਦ ਹੋ।